ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸੀ ਡੂਡ ਵਲੌਗਸ ਤੇ ਮੈਂ ਤੁਹਾਡਾ ਦੋਸਤ ਹੈਪੀ। ਤੇ ਟਾਈਟਲ ਤੇ ਜਿੱਦਾਂ ਤੁਸੀਂ ਪੜਿਆ ਕਿ ਇਸ ਵੀਡੀਓ 'ਚ ਮੈਂ ਆਸਟ੍ਰੇਲੀਆ ਦੇ ਟੂਰਿਸਟ ਵੀਜ਼ਾ ਰਿਫਿਊਜ਼ਲ ਬਾਰੇ ਗੱਲ ਕਰਾਂਗਾ। ਹੁਣੀ ਇੱਕ ਰਿਫਿਊਜ਼ਲ ਆਇਆ ਜਿਹੜਾ ਕਿ ਮੈਂ ਆਲਰੇਡੀ ਇੱਕ ਸਵੇਰੇ ਇਸ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਦੱਸਤਾ ਕਿ ਹਾਂ ਵੀ ਇੱਕ ਰਿਫਿਊਜ਼ਲ ਆਇਆ ਸੀ ਮੇਰੇ ਨੌਨ ਬੰਦੇ ਦਾ। ਇੱਕ ਹੋਰ ਬਾਈ ਦਾ ਆਪਣੇ ਦਾ YouTube ਤੇ ਕਮੈਂਟ ਆਇਆ ਕਿ ਵੀਰੇ ਉਹਨਾਂ ਦੋਨਾਂ ਦੀ ਨਾ ਪ੍ਰੋਫਾਈਲ ਬਿਲਕੁਲ ਸੇਮ ਸੀਗੀ। ਸੇਮ ਇਨ ਦਾ ਸੈਂਸ ਕਿ ਜੋ ਉਹਨਾਂ ਦੀ ਬੈਲੈਂਸ ਬੈਕਗ੍ਰਾਉਂਡ ਵਗੈਰਾ ਸਾਰਾ ਕੁਝ ਸੇਮ ਸੀਗਾ। ਤੇ ਉਹਦੇ ਬਾਰੇ ਮੈਂ ਡਿਸਕਸ ਕਰੂੰਗਾ ਤੇ ਤੁਹਾਨੂੰ ਇਹ ਚੀਜ਼ ਮੈਂ ਦੱਸਣਾ ਚਾਹੂੰਗਾ ਕਿ ਇਹ ਚੀਜ਼ ਨਵੀਂ ਦੇਖ ਰਿਹਾ ਮੈਂ ਆਸਟ੍ਰੇਲੀਅਨ ਟੂਰਿਸਟ ਵੀਜ਼ਾ ਦੇ ਵਿੱਚ ਰਿਫਿਊਜ਼ਲ ਜਿਹੜਾ ਰੀਜ਼ਨ ਦੇ ਰਹੇ ਨੇ। ਪਹਿਲੇ ਰੀਜ਼ਨ ਬਹੁਤ ਰੇਅਰ ਹੀ ਸੁਣਿਆ ਮੈਂ ਕਦੀ, ਆਹ ਦੂਜਾ ਕੇਸ ਹੋ ਗਿਆ ਕਿ ਇਹ ਰੀਜ਼ਨ ਦੇ ਰਹੇ ਨੇ। ਹੋਰ ਵੀ ਬਥੇਰੇ ਸ਼ਾਇਦ ਜਿਹਨਾਂ ਦੀ ਰਿਫਿਊਜ਼ਲ ਹੋ ਚੁੱਕੀ ਆ, ਜਿਹੜੇ ਆਲਰੇਡੀ ਮੇਰੀ ਵੀਡੀਓਜ਼ ਦੇਖਦੇ ਨੇ ਉਹਨਾਂ ਲਈ ਵੀ ਇਹ ਵੀਡੀਓ ਸ਼ਾਇਦ ਹੈਲਪ ਕਰੇਗੀ। ਪਹਿਲੇ ਮੈਂ ਜਿਹੜੇ ਨੌਨ ਮੇਰੇ ਨੇ ਉਹਨਾਂ ਦੀ ਮੈਂ ਗੱਲ ਕਰਦਾ, ਉਹਨਾਂ ਦਾ ਕੇਸ ਸਮਝਾਉਣਾ ਤੁਹਾਨੂੰ, ਫਿਰ ਦੂਜਾ ਦੱਸਦਾ। ਇੱਕ ਬਿਜ਼ਨਸ ਪ੍ਰੋਫਾਈਲ ਆ ਤੇ ਇੱਕ ਜੌਬ ਪ੍ਰੋਫਾਈਲ ਆ। ਬਿਜ਼ਨਸ ਪ੍ਰੋਫਾਈਲ ਵਾਲੇ ਜਿਹੜੇ ਮੇਰੇ ਨੌਨ ਨੇ ਉਹਨਾਂ ਦਾ ਬਿਜ਼ਨਸ ਆ, ਠੀਕ ਹੈ, ਤੇ ਉਹਨਾਂ ਦੀ ਟਰਨਓਵਰ ਸਾਲ ਦੀ 15-16 ਲੱਖ ਦੇ ਲਾਗੇ ਛਾਗੇ ਸੀਗੀ ਤੇ ਉਹਨਾਂ ਦੀ ਸੇਵਿੰਗਸ ਵਗੈਰਾ 42-45 ਹਜ਼ਾਰ ਹਰ ਮਹੀਨੇ ਉਹ ਸੇਵ ਕਰਦੇ ਨੇ। ਉਹਨਾਂ ਨੇ ਉਹ ਸਟੇਟਮੈਂਟਸ ਵਗੈਰਾ 6 ਮਹੀਨਿਆਂ ਦੀਆਂ ਲਾਈਆਂ ਸੀ, ਸਾਰਾ ਕੁਝ ਵਧੀਆ ਸੀਗਾ, ਕੋਈ ਪ੍ਰੋਫਾਈਲ 'ਚ ਨੁਕਸ ਨਹੀਂ ਸੀਗਾ। ITR ਉਹਨਾਂ ਦੀ 5 ਲੱਖ ਦੀ ਸੀਗੀ ਤੇ ਉਹਨਾਂ ਦੀ ਟਰੈਵਲ ਹਿਸਟਰੀ ਵੀ ਸੀ, ਉਹਨਾਂ ਦੀ 2 ਕੰਟਰੀਆਂ ਦੀ ਟਰੈਵਲ ਹਿਸਟਰੀ ਸੀ, ਸਾਰਾ ਕੁਝ ਵਧੀਆ ਸੀਗਾ, ਕੋਈ ਪ੍ਰੋਬਲਮ ਨਹੀਂ। ਮੈਨੂੰ ਉਮੀਦ ਸੀਗੀ ਕਿ 100% ਵੀਜ਼ਾ ਮਿਲੂ। ਬਸ ਇੱਕ ਚੀਜ਼ ਸੀਗੀ ਕਿ ਉਹਨਾਂ ਦੀ ਏਜ ਦਾ ਫੈਕਟਰ ਸੀਗਾ। ਉਹ ਕਿਤੇ ਲੱਗਦਾ ਸੀ ਮੈਨੂੰ ਕਿ ਯਾਰ ਏਜ ਕਰਕੇ ਨਾ ਕੁਝ ਕਰਨ, ਪਰ ਉਹ ਚੀਜ਼ ਬਿਲਕੁਲ ਡਿਸਰੀਗਾਰਡ ਕਰਤੀ ਜਿਹੜਾ ਰਿਫਿਊਜ਼ਲ ਦਾ ਉਹਨਾਂ ਨੇ ਰੀਜ਼ਨ ਦਿੱਤਾ। ਉਹਨਾਂ ਨੇ ਰਿਫਿਊਜ਼ਲ ਦਾ ਰੀਜ਼ਨ ਦਿੱਤਾ ਕਿ ਹਾਂ ਬਈ ਜਿਹੜਾ ਇਹ ਬਿਜ਼ਨਸ ਕਰਦੇ ਨੇ ਉਹਨਾਂ ਨੂੰ ਇਹ ਨਹੀਂ ਲੱਗਦਾ ਕਿ ਇਹ ਬਿਜ਼ਨਸ ਕਰਕੇ ਇਹ ਬੰਦਾ ਵਾਪਸ ਇੰਡੀਆ ਆਏਗਾ, ਇਹ ਆਸਟ੍ਰੇਲੀਆ ਹੀ ਰਹਿ ਜੂ। ਆਹ ਰੀਜ਼ਨ ਦਿੱਤਾ ਉਹਨਾਂ ਨੇ, ਪ੍ਰੋਪਰ ਸਪੈਸੀਫਿਕਲੀ ਮੈਂਸ਼ਨ ਕਰਕੇ ਕਿ ਹਾਂ ਬਈ ਉਸ ਬਿਜ਼ਨਸ ਦਾ ਨਾਮ ਮੈਂਸ਼ਨ ਕਰਕੇ ਤੇ ਉਸ ਤੋਂ ਬਾਅਦ ਲਿਖਿਆ ਕਿ ਇਹਦੀ ਜਿਹੜੀ ਇਨਕਮ ਆ, ਮੈਨੂੰ ਨਹੀਂ ਲੱਗਦਾ ਕੇਸ ਆਫਿਸਰ ਨੇ ਲਿਖਿਆ ਕਿ ਹਾਂ ਬਈ ਇਹ ਬੰਦਾ ਇੰਡੀਆ ਵਾਪਸ ਜਾਏਗਾ, ਕਿ ਇਹ ਬਿਜ਼ਨਸ ਇਹਦੇ ਲਈ ਇਨਸੈਂਟਿਵ ਹੈਗਾ ਕਿ ਇਹ ਇਸ ਚੀਜ਼ ਵਾਸਤੇ ਵਾਪਸ ਜਾਏਗਾ। ਤੇ ਸੇਮ ਚੀਜ਼ ਹੋਣੀ ਅੱਜ ਮੈਂ ਜਦੋਂ ਸਵੇਰੇ ਵੀਡੀਓ ਪਾਈ ਤਾਂ ਥੱਲੇ ਕਮੈਂਟ ਆਇਆ ਇੱਕ ਬਾਈ ਦਾ, ਤੇ ਉਹਨਾਂ ਨੇ ਵੀ ਆਪਣੀ ਫਾਈਲ ਦਾ ਡਿਸਕਸ ਕੀਤਾ, ਉਹਨਾਂ ਦਾ ਵੀ ਰਿਫਿਊਜ਼ਲ ਆਇਆ ਸੀਗਾ। ਉਹਨਾਂ ਨੇ ਵੀ ਦੱਸਿਆ ਕਿ ਹਾਂ ਵੀ ਉਹਨਾਂ ਦੀ 3.5 ਲੱਖ ਦੇ ਲਾਗੇ ਛਾਗੇ ਦੀ ITR ਸੀ, 30,000 ਰੁਪਏ ਦੇ ਲਾਗੇ ਛਾਗੇ ਉਹ ਮੰਥਲੀ ਇਨਕਮ ਅਰਨ ਕਰਦੇ ਨੇ। ਉਹਨਾਂ ਦੀ ਵਾਈਫ ਤੇ ਉਹਨਾਂ ਦੇ ਬੱਚੇ ਦਾ ਵੀ ਸੀਗਾ ਉਹਨਾਂ ਨੇ ਨਾਲ ਲਾਇਆ ਹੋਇਆ, ਤੇ ਉਹਨਾਂ ਦੀ ਕੋਈ ਟਰੈਵਲ ਹਿਸਟਰੀ ਨਹੀਂ ਸੀ, ਪਰ ਇਹ ਓਵਰਆਲ ਉਹਨਾਂ ਦੀ ਵੀ ਪ੍ਰੋਫਾਈਲ ਵਧੀਆ ਸੀਗੀ। ਤੇ ਸਿਰਫ ਉਹਨਾਂ ਨੂੰ ਵੀ ਸੇਮ ਆਹੀ ਲੋ ਇਨਕਮ ਦਾ ਰਿਜੈਕਸ਼ਨ ਦੱਸਤਾ ਕਿ ਹਾਂ ਵੀ ਸਾਨੂੰ ਨਹੀਂ ਲੱਗਦਾ ਕਿ ਇਹ ਆਸਟ੍ਰੇਲੀਆ ਤੋਂ ਵਾਪਸ ਜਾਊਗਾ, ਕਿ ਸਾਨੂੰ ਲੱਗਦਾ ਕਿ ਲੋ ਇਨਕਮ ਅਰਨਰ ਆ ਜਾਂ ਉਹੀ ਸੇਮ ਚੀਜ਼ ਜੋ ਆਪਣਾ ਪਹਿਲੇ ਕੇਸ 'ਚ ਸੀ। ਤੇ ਉਹ ਉਹਨਾਂ ਦੀ ਜੌਬ ਪ੍ਰੋਫਾਈਲ ਸੀ, ਉਹਨਾਂ ਨੇ NOC ਵਗੈਰਾ ਬਕਾਇਦਾ ਸਭ ਕੁਝ ਲਾਇਆ ਸੀ। ਸੋ ਦੋਨਾਂ ਚੀਜ਼ਾਂ 'ਚ ਇੱਕ ਚੀਜ਼ ਇਹ ਸੇਮ ਦਿਖੀ ਆ ਕਿ ਹਾਂ ਵੀ ਦੋਨਾਂ ਚੀਜ਼ਾਂ 'ਚ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਨਹੀਂ ਲੱਗਦਾ ਕਿ ਜਿਹੜੇ ਇਹ ਪੈਸੇ ਕਮਾ ਰਹੇ ਨੇ ਇੰਡੀਆ ਦੇ ਵਿੱਚ ਜਾਂ ਇਹਨਾਂ ਦੀ ਇਨਕਮ ਹੈਗੀ ਇਸ ਵਕਤ, ਉਹਨੂੰ ਮੱਦੇਨਜ਼ਰ ਰੱਖ ਕੇ ਕਿ ਇਹ ਵਾਪਸ ਜਾਣਗੇ, ਸਾਨੂੰ ਲੱਗਦਾ ਕਿ ਇੱਥੇ ਰਹਿ ਜਾਣਗੇ। ਇਹੀ ਭੁਲੇਖਾ ਅਸੀਂ ਇਹਨਾਂ ਦਾ ਕੱਢਣਾ ਵਾ, ਇਮੀਗ੍ਰੇਸ਼ਨ ਵਾਲਿਆਂ ਦਾ, ਕਿ ਹਾਂ ਬਈ ਨਹੀਂ ਅਸੀਂ ਸਿਰਫ ਘੁੰਮਣ ਜਾ ਰਹੇ ਹਾਂ। ਠੀਕ ਆ, ਇਨਕਮ ਘੱਟ ਹੈਗੀ ਮੰਨਿਆ, ਪਰ ਬੰਦਾ ਕੀ ਗੱਲ ਘੱਟ ਇਨਕਮ ਵਾਲਾ ਮਤਲਬ ਘੁੰਮ ਨਹੀਂ ਸਕਦਾ? ਬੰਦਾ ਆਪਣੀ ਸੇਵਿੰਗ ਕਰਕੇ ਕਿਤੇ ਟੂਰਿਸਟ ਵੀਜ਼ਾ ਲੈ ਨਹੀਂ ਸਕਦਾ? ਇਹ ਚੀਜ਼ ਇਹਨਾਂ ਨੂੰ ਸਮਝਾਉਣੀ ਪੈਣੀ ਆ। ਉਹ ਕਿੱਦਾਂ ਸਮਝਾਉਣੀ ਆ ਉਹ ਮੈਂ ਪ੍ਰੋਸੈਸ ਦਿੰਦਾ, ਗੁੱਸੇ 'ਚ ਨਹੀਂ ਕਹਿ ਰਿਹਾ, ਮਤਲਬ ਥੋੜਾ ਜਿਹਾ ਗੁੱਸਾ ਹੁੰਦਾ ਕਿ ਯਾਰ ਇੰਨੀਆਂ ਵਧੀਆ ਪ੍ਰੋਫਾਈਲਸ ਵੀ ਹੋਵਣ ਫਿਰ ਵੀ ਇਹ ਕਹਿ ਦੇਣ ਕਿ ਹਾਂ ਵੀ ਸਾਨੂੰ ਨਹੀਂ ਲੱਗਦਾ ਕਿ ਇਹ ਇੰਡੀਆ ਵਾਪਸ ਜਾਏਗਾ, ਮਾੜੀ ਗੱਲ ਆ। ਠੀਕ ਆ, ਇਹਨਾਂ ਨੂੰ ਸਮਝਾਉਣਾ ਪੈਣਾ ਤਰੀਕੇ ਨਾਲ। ਤਰੀਕਾ ਕੀ ਹੈ ਕਿ ਆਪਾਂ 1 to 1 ਗੱਲ ਕਰ ਨਹੀਂ ਸਕਦੇ ਕੇਸ ਆਫਿਸਰ ਨਾਲ, ਜੇ ਉਹ ਫੋਨ ਕਰ ਲੇ ਤਾਂ ਵੱਖਰੀ ਗੱਲ ਆ, ਪਰ ਨਹੀਂ ਕਰ ਸਕਦੇ। ਹੁਣ ਜਿੱਦਾਂ ਪਹਿਲਾ ਕੇਸ ਸੀਗਾ, ਉਹ ਬਾਈ ਸਿੰਗਲ ਆ, ਠੀਕ ਆ, ਤੇ 22-23 ਸਾਲਾਂ ਦਾ ਹੈਗਾ, ਉਹਨਾਂ ਦਾ ਬਿਜ਼ਨਸ ਹੈਗਾ ਵਧੀਆ, ਤੇ ਔਨ ਐਵਰੇਜ ਉਹ 45,000 ਦੇ ਲਾਗੇ ਛਾਗੇ ਮੰਥਲੀ ਸੇਵ ਕਰਦੇ ਨੇ। ਠੀਕ ਹੈ, 2 ਕੰਟਰੀਆਂ ਦਾ ਟਰੈਵਲ ਹਿਸਟਰੀ ਹੈ। ਉਹਨਾਂ ਨੂੰ ਮੈਂ ਇਹੀ ਸੁਜੈਸਟ ਕਰੂੰਗਾ ਕਿ ਜਿਹੜੇ ਹੋਰ ਵੀ ਇੱਦਾਂ ਦੇ ਕੇਸਿਸ ਸਾਰਿਆਂ ਦੇ ਹੁੰਦੇ, ਮਤਲਬ ਤਕਰੀਬਨ ਸੇਮ ਹੀ ਹੁੰਦੇ ਸਿਨੈਰੀਓ। ਸਭ ਤੋਂ ਪਹਿਲੇ ਵੀਰੇ ਆਪਣੀ ਤੁਸੀਂ ਟਰੈਵਲ ਹਿਸਟਰੀ ਬਣਾਓ। ਠੀਕ ਹੈ ਜੀ, ਟਰੈਵਲ ਹਿਸਟਰੀ ਇਨ ਦਾ ਸੈਂਸ ਇਹ ਨਹੀਂ ਕਿ 2 ਕੰਟਰੀਆਂ ਚੱਲ ਗਏ, ਠੀਕ ਹੈ ਤੁਸੀਂ 2 ਕੰਟਰੀਆਂ ਗਏ, ਮੋਰ ਦੈਨ ਇਨਫ ਆ ਜੇ ਕਿਸੇ ਨੇ ਵੀਜ਼ਾ ਦੇਣਾ ਹੋਵੇ। ਪਰ ਜਦੋਂ ਤੁਹਾਡਾ ਇੱਕ ਰਿਫਿਊਜ਼ਲ ਲੱਗ ਜਾਂਦਾ ਨਾ, ਤੇ ਫਿਰ ਇਹ ਇਨਫ ਨਹੀਂ ਰਹਿੰਦਾ। ਉਹਨਾਂ ਨੂੰ ਇਹ ਹੈ ਕਿ ਹਾਂ ਵੀ ਆਸਟ੍ਰੇਲੀਆ ਆ ਕੇ ਇੱਥੇ ਰਹਿ ਜਾਏਗਾ। ਉਹਨੂੰ ਅਸੀਂ ਤੋੜਨਾ ਕਿੱਦਾਂ? ਇੱਦਾਂ ਹੀ ਕਿ ਯਾਰ ਅਸੀਂ ਟਰੈਵਲ ਹਿਸਟਰੀਆਂ ਬਣਾਉਣੀਆਂ ਉਹਨਾਂ ਕੰਟਰੀਜ਼ ਦੀ ਜਿਹਦੇ ਵਿੱਚ ਸਾਨੂੰ ਵੀਜ਼ਾ ਲੈਣਾ ਪੈਂਦਾ, ਤੇ ਜਿਹਨਾਂ ਵਿੱਚ ਇਕੋਨਮੀ ਮਤਲਬ ਸਟਰੋਂਗ, ਉਹਨਾਂ ਦੇਸ਼ਾਂ ਦੀ ਸਟਰੋਂਗ ਹੈਗੀ ਆ। ਠੀਕ ਆ, ਉਹ ਕਿਹੜੇ ਨੇ? ਜਿੱਦਾਂ ਸਿੰਗਾਪੁਰ ਹੋ ਗਿਆ, ਜਿੱਦਾਂ ਮਲੇਸ਼ੀਆ ਹੋ ਗਿਆ, ਇਹ ਬਹੁਤ ਸਟਰੋਂਗ ਨੇ।
ਠੀਕ ਹੈ। ਜਿੱਦਾਂ ਤੁਸੀਂ ਟਰਕੀ ਦਾ ਲਾ ਲਓ, ਟਰਕੀ ਹੁਣ ਥੋੜਾ ਡਾਊਨ ਗਿਆ ਸੀ ਪਰ ਫਿਰ ਵਾਪਸ ਆ ਰਿਹਾ ਵਾ, ਪਰ ਟਰਕੀ ਦਾ ਵੀਜ਼ਾ ਹੋ ਗਿਆ, ਯੂਕੇ ਦਾ ਵੀਜ਼ਾ ਹੋ ਗਿਆ। ਤੇ ਜਿਹੜਾ ਕੋਈ ਦੇਖ ਰਿਹਾ ਉਹ ਕਹਿੰਦੇ ਬਾਈ ਜੇ ਯੂਕੇ ਦਾ ਲੱਗ ਗਿਆ ਤਾਂ ਮੈਂ ਆਸਟ੍ਰੇਲੀਆ ਦਾ ਕਿਉਂ ਲਵਾਂ। ਉਹ ਚਲੋ ਸਾਰਿਆਂ ਦੀ ਆਪਣੀ ਪ੍ਰੈਫਰੈਂਸ ਹੁੰਦੀ ਆ। ਮੈਂ ਸਿਰਫ ਇੱਕ ਜ਼ਰੀਆ ਦੱਸਣਾ ਚਾਹੁੰਦਾ ਕਿ ਆਪਾਂ ਇਸ ਚੀਜ਼ ਨੂੰ, ਇਹ ਜਿਹੜਾ ਇਹਨਾਂ ਦੇ ਦਿਮਾਗ 'ਚ ਬਹਿ ਗਿਆ ਵਾ ਇਮੀਗ੍ਰੇਸ਼ਨ ਦੇ ਕਿ ਹਾਂ ਬਈ ਇੱਥੇ ਰਹਿ ਜਾਣਗੇ, ਉਹਨਾਂ ਨੂੰ ਦੱਸਣਾ ਕਿ ਵੀਰੇ ਅਸੀਂ ਇੱਦਾਂ ਦੀਆਂ ਕੰਟਰੀਆਂ 'ਚ ਵੀ ਘੁੰਮ ਕੇ ਵਾਪਸ ਆ ਗਏ, ਅਸੀਂ ਇੱਥੇ ਕਿਉਂ ਰਵਾਂਗੇ। ਬਸ ਇਹ ਚੀਜ਼ ਸਮਝਾਉਣੀ ਉਹਨਾਂ ਨੂੰ। ਸੋ ਇਹੀ ਕਹਿੰਦਾ ਮੈਂ, ਆਪਣੀ ਟਰੈਵਲ ਹਿਸਟਰੀ ਬਣਾਓ। ਪਹਿਲੇ ਤੁਸੀਂ ਸਿੰਗਾਪੁਰ ਜਾਓ, ਮਲੇਸ਼ੀਆ ਜਾਓ, ਥਾਈਲੈਂਡ ਜਿਹੜਾ ਨਹੀਂ ਗਿਆ, ਪਹਿਲੇ ਤਾਂ ਵੀਜ਼ਾ ਫ੍ਰੀ ਕੰਟਰੀਜ਼ ਤੋਂ ਸ਼ੁਰੂ ਕਰੋ, ਜਿਹਦੀ ਬਿਲਕੁਲ ਜਿੱਦਾਂ ਦੂਜੇ ਕੇਸ 'ਚ ਬਾਈ ਦਾ ਸੀਗਾ, ਉਹਨਾਂ ਦੀ ਕੋਈ ਟਰੈਵਲ ਹਿਸਟਰੀ ਨਹੀਂ ਸੀਗੀ। ਪਹਿਲੇ ਫ੍ਰੀ ਕੰਟਰੀਆਂ ਟਰੈਵਲ ਕਰੋ, ਮਾਲਦੀਵਸ, ਥਾਈਲੈਂਡ ਤੇ ਜਿੱਦਾਂ ਈਜ਼ੀ ਵੀਜ਼ਾ ਵਾਲੀਆਂ ਵੀਅਤਨਾਮ, ਇਹ 3 ਕਰਕੇ ਫਿਰ ਤੁਸੀਂ ਸਿੰਗਾਪੁਰ ਕਰੋ, ਸਿੰਗਾਪੁਰ ਕਰਕੇ ਨਾਲ ਹੀ ਮਲੇਸ਼ੀਆ ਲਾ ਲਓ, ਠੀਕ ਆ। ਉਧਰੋਂ ਦੁਬਈ ਜਾਓ, ਇਹ ਸਾਰੀਆਂ ਈਜ਼ੀ ਕੰਟਰੀਜ਼ ਹੈ, ਇੱਥੇ ਤੁਸੀਂ ਅਪਲਾਈ ਕਰੋ, ਤੁਹਾਨੂੰ ਈਜ਼ੀਲੀ ਵੀਜ਼ਾ ਮਿਲ ਜਾਏਗਾ, ਇੱਥੇ ਘੁੰਮ ਕੇ ਆਓ। ਤੇ ਨਾਲ ਆਪਣਾ ਤੁਸੀਂ ਉੱਦਾਂ ਹੀ ਬੈਂਕ ਬੈਲੈਂਸ ਮੇਨਟੇਨ ਰੱਖੋ, ਉੱਦਾਂ ਹੀ ਟ੍ਰਾਂਜੈਕਸ਼ਨ ਸਾਰੀ ਬੈਂਕ ਸਟੇਟਮੈਂਟ ਸੇਮ ਰੱਖੋ, ਤੇ ਉੱਦਾਂ ਹੀ ਆਪਣੀ ਪ੍ਰੋਫਾਈਲ ਮੇਨਟੇਨ ਰੱਖੋ ਜਿੱਦਾਂ ਤੁਸੀਂ ਪਿੱਛੇ ਕੀਤੀ ਸੀਗੀ। ਜਿਨ੍ਹਾਂ ਨੇ ਸੋਚਿਆ ਕਿ ਆਪਾਂ ਦੁਬਾਰਾ ਆਸਟ੍ਰੇਲੀਆ ਲਾਉਣਾ, ਇੱਕ ਰਿਫਿਊਜ਼ਲ ਆ ਗਿਆ ਆਸਟ੍ਰੇਲੀਆ ਤੋਂ ਫਿਰ ਲਾਉਣਾ, ਉਹਨਾਂ ਲਈ ਇਹੀ ਹੈ, ਪਹਿਲੇ ਟਰੈਵਲ ਹਿਸਟਰੀ ਆਪਣੀ ਬਣਾ ਲਓ 5-6 ਕੰਟਰੀਆਂ ਦੀ, ਠੀਕ ਹੈ। ਉਸ ਤੋਂ ਬਾਅਦ ਕੋਸ਼ਿਸ਼ ਕਰੋ ਜਦੋਂ ਸਿੰਗਾਪੁਰ, ਮਲੇਸ਼ੀਆ ਸਾਰੇ ਲੱਗ ਗਏ, ਉਸ ਤੋਂ ਬਾਅਦ ਤੁਸੀਂ ਟਰਕੀ ਦਾ ਵੀਜ਼ਾ ਲਓ ਜਾਂ ਯੂਕੇ ਦਾ ਵੀਜ਼ਾ ਅਪਲਾਈ ਕਰੋ, ਠੀਕ ਆ। ਪ੍ਰੋਵਾਈਡਡ ਕਈ ਵਾਰ ਯੂਕੇ ਵਾਲੇ ਵੀ ਇਹੀ ਸੇਮ ਰੀਜ਼ਨ ਦੇ ਸਕਦੇ ਨੇ, ਸੋ ਉਹ ਥੋੜਾ ਜਿਹਾ ਧਿਆਨ ਨਾਲ ਚੱਲਣਾ ਪੈਣਾ। ਮਤਲਬ ਟਰਕੀ ਦਾ ਵੀਜ਼ਾ ਲਓ, ਫਿਰ ਸਾਊਥ ਕੋਰੀਆ ਦਾ ਵੀਜ਼ਾ ਲੈ ਲਓ, ਜਾਪਾਨ ਅਗਲੇ ਮਹੀਨੇ ਸ਼ਾਇਦ ਖੁੱਲ ਰਿਹਾ ਵਾ ਤੇ ਉਹਦਾ ਵੀਜ਼ਾ ਲੈ ਲਓ। ਇਹ ਟਰੈਵਲ ਹਿਸਟਰੀ ਹੋਏਗੀ ਤੇ ਇਹਨਾਂ ਨੂੰ ਵੀ ਭਰੋਸਾ ਹੋ ਜੂ ਕਿ ਬੰਦਾ ਸਿੰਗਾਪੁਰ ਵਰਗਾ ਦੇਸ਼ ਜਿਹਨਾਂ ਦਾ ਡਾਲਰ ਸਾਡੇ ਨਾਲੋਂ ਵੀ ਜ਼ਿਆਦਾ, ਆਸਟ੍ਰੇਲੀਆ ਤੋਂ ਵੀ ਥੋੜਾ ਜਿਹਾ ਉੱਪਰ ਆ, ਉੱਥੋਂ ਮੁੜ ਕੇ ਆ ਗਿਆ ਬੰਦਾ, ਮਲੇਸ਼ੀਆ ਤੋਂ ਮੁੜ ਕੇ ਆ ਗਿਆ ਬੰਦਾ, ਜਾਪਾਨ ਤੋਂ ਮੁੜ ਕੇ ਆ ਗਿਆ, ਜਿਨ੍ਹਾਂ 'ਚ ਜਿਹੜੀ ਅਰਨਿੰਗ ਆ, ਜਿਹੜੀ ਬੰਦੇ ਦੀ ਅਰਨਿੰਗ ਆ ਉੱਥੇ ਜ਼ਿਆਦਾ ਵਾ ਆਸਟ੍ਰੇਲੀਆ ਨਾਲੋਂ, ਉਸ ਦੇਸ਼ਾਂ 'ਚੋਂ ਮੁੜ ਕੇ ਆ ਗਿਆ ਬੰਦਾ। ਇਹ ਵਾਕਿਆ ਜੈਨੂਇਨ ਟੂਰਿਸਟ ਆ, ਇਹਨੂੰ ਕਿਉਂ ਨਹੀਂ ਵੀਜ਼ਾ ਦੇ। ਇਹ ਆਪਾਂ ਆਪਣੀ ਪ੍ਰੋਫਾਈਲ ਵਿੱਚ ਦੱਸ ਸਕਦੇ ਹੋ। ਤੁਸੀਂ ਸਾਨੂੰ ਕਿਹਾ ਸੀਗਾ ਪਿਛਲੀ ਵਾਰ ਕਿ ਹਾਂ ਬਈ ਸਾਨੂੰ ਨਹੀਂ ਲੱਗਦਾ ਕਿ ਤੁਹਾਡੀ ਇਨਕਮ ਇਸ ਕੈਪੇਬਲ ਹੈਗੀ, ਤੁਸੀਂ ਆਸਟ੍ਰੇਲੀਆ ਛੱਡ ਕੇ ਜਾਓਗੇ। ਉਹਨਾਂ ਨੂੰ ਦੱਸਣਾ ਕਿ ਆਪਣੇ ਕਵਰ ਲੈਟਰ 'ਚ ਲਿਖ ਕੇ ਅਸੀਂ ਆਪਣੀ ਇਨਕਮ ਨਾਲ ਖੁਸ਼ ਹਾਂ, ਜਿੰਨਾ ਸਾਡਾ ਵਧੀਆ ਗੁਜ਼ਾਰਾ ਹੋ ਰਿਹਾ, ਠੀਕ ਆ। ਅਸੀਂ ਆਪਣੀ ਸੇਵਿੰਗਸ ਨਾਲ ਆਪਣੇ ਦੇਸ਼ ਘੁੰਮ ਕੇ ਆਉਂਦੇ ਆ, ਅਸੀਂ ਜਾਪਾਨ ਘੁੰਮ ਕੇ ਆਏ ਸੀ, ਸਿੰਗਾਪੁਰ ਜਾ ਕੇ ਆਏ, ਉਹ ਵੀ ਵਧੀਆ ਕੰਟਰੀਜ਼, ਆਪਾਂ ਉੱਥੇ ਘੁੰਮ ਆਏ। ਅਸੀਂ ਵੀ ਆਸਟ੍ਰੇਲੀਆ ਘੁੰਮਣਾ ਚਾਹੁੰਦੇ ਕਿਉਂਕਿ ਸਾਨੂੰ ਘੁੰਮਣਾ ਵਧੀਆ ਲੱਗਦਾ, ਠੀਕ ਆ। ਤੇ ਅਸੀਂ ਉੱਥੋਂ ਮੁੜ ਕੇ ਆ ਸਕਦੇ ਹਾਂ, ਤੇ ਫਿਰ ਅਸੀਂ ਆਸਟ੍ਰੇਲੀਆ ਤੋਂ ਕਿਉਂ ਨਹੀਂ ਮੁੜ ਕੇ ਜਾ ਸਕਦੇ। ਇਹ ਅਸੀਂ ਲਿਖ ਕੇ ਦੇਵਾਂਗੇ ਕਵਰ ਲੈਟਰ ਜਦੋਂ ਵਿਦ ਪ੍ਰੂਫ ਕਿ ਹਾਂ ਵੀ ਅਸੀਂ ਇੰਨੀ ਕੰਟਰੀਆਂ ਜਾ ਕੇ ਆ ਗਏ ਹਾਂ ਜਿਹੜੀਆਂ ਵਧੀਆ ਹੈਗੀਆਂ, ਵੈਲ ਡਿਵੈਲਪਡ ਕੰਟਰੀਜ਼ ਹੈਗੀਆਂ, ਉੱਥੇ ਨਹੀਂ ਰਹੇ, ਅਸੀਂ ਆਸਟ੍ਰੇਲੀਆ ਕਿਉਂ ਰਵਾਂਗੇ। ਇਹ ਚੀਜ਼ ਲਿਖਣੀ ਪੈਣੀ ਆਪਾਂ ਨੂੰ। ਸੈਕਿੰਡ ਕੇਸ 'ਚ ਬਾਈ ਨੇ ਪੁੱਛਿਆ ਸੀਗਾ ਮੈਨੂੰ ਕਿ ਵੀਰੇ ਅੱਗੇ ਮੈਂ ਕ੍ਰਿਕਟ ਮੈਚ ਵਗੈਰਾ ਦੀ ਟਿਕਟ ਲੈਦਾ, ਵਰਲਡ ਕੱਪ ਆ ਰਿਹਾ, ਤੇ ਜਾਂ ਇੱਥੇ ਕੋਈ ਦੋਸਤ ਹੈਗਾ ਪਰਮਾਨੈਂਟ ਰੈਜ਼ੀਡੈਂਟ ਆਸਟ੍ਰੇਲੀਆ ਦੇ ਵਿੱਚ, ਤੇ ਉਹਦੀ ਸਪਾਂਸਰਸ਼ਿਪ ਲੈ ਕੇ, ਉਹਦੀ ਸਪਾਂਸਰਸ਼ਿਪ ਸ਼ੋਅ ਕਰਕੇ ਤੇ ਅਪਲਾਈ ਕਰਾਂ। ਦੇਖੋ ਵੀਰੇ, ਕੋਈ ਮੇਰਾ ਸੁਜੈਸ਼ਨ ਇਹੀ ਆ, ਕਾਲੀ ਨਾ ਕਰਿਓ, ਠੀਕ ਹੈ, ਕਿਉਂਕਿ ਜੇ ਹੁਣੀ ਰਿਫਿਊਜ਼ਲ ਆਇਆ ਵਾ, ਗਿਵ ਇਟ ਸਮ ਟਾਈਮ। ਹਾਂ, ਵਰਲਡ ਕੱਪ 'ਚ ਆਉਣਾ ਇੱਕ ਬਹੁਤ ਵਧੀਆ ਐਡਵਾਂਟੇਜ ਹੈਗੀ ਕਿ ਵਰਲਡ ਕੱਪ ਦੇ ਲਾਗੇ ਇਹਨਾਂ ਨੇ ਕਾਫੀ ਵੀਜ਼ੇ ਦੇਣੇ, ਉਹ ਸਾਰਿਆਂ ਨੂੰ ਪਤਾ। ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਟਰੈਵਲ ਹਿਸਟਰੀ ਬਣਾਓ ਪਹਿਲੇ, ਠੀਕ ਹੈ, ਐਟਲੀਸਟ 3-4 ਕੰਟਰੀਆਂ ਟਰੈਵਲ ਕਰ ਲਓ, ਠੀਕ ਆ। ਜਿੱਦਾਂ ਸਿੰਗਾਪੁਰ, ਮਲੇਸ਼ੀਆ, ਵੀਅਤਨਾਮ ਹੋ ਗਿਆ, ਇਹ ਤੁਸੀਂ ਇੱਕੋ ਮਲਟੀ ਸਿਟੀ ਟਿਕਟ ਲੈ ਕੇ ਤੁਸੀਂ ਤਿੰਨੋਂ ਕੰਟਰੀਆਂ ਇਕੱਠੀਆਂ ਜਾ ਸਕਦੇ ਹੋ, ਘੁੰਮ ਸਕਦੇ ਹੋ। ਸਿੰਗਾਪੁਰ ਦਾ ਵੀਜ਼ਾ ਲੈ ਲਓ, ਵੀਅਤਨਾਮ ਦਾ ਵੀਜ਼ਾ ਲੈ ਲਓ ਤੇ ਮਲੇਸ਼ੀਆ ਦਾ ਵੀਜ਼ਾ ਲੈ ਲਓ, ਤਿੰਨਾਂ ਦਾ ਈਜ਼ੀਲੀ ਅਪਲਾਈ ਹੋ ਜਾਂਦਾ, ਉਹ ਲੈ ਲਓ, ਠੀਕ ਆ। ਦੁਬਈ ਜਾ ਸਕਦੇ ਹੋ, ਦੁਬਈ ਦੇ ਨਾਲ ਤੁਸੀਂ ਮਾਲਦੀਵਸ ਇਨਕਲੂਡ ਕਰ ਲਓ, ਠੀਕ ਹੈ। ਕਹਿਣ ਦਾ ਮਤਲਬ ਹੈ ਕਿ 2-3 ਟ੍ਰਿਪਾਂ ਕਰ ਲਓ, 5-6 ਕੰਟਰੀ ਇਹਦੇ ਵਿੱਚ ਹੋ ਜਾਣ, ਤੇ ਫਿਰ ਤੁਸੀਂ ਅਪਲਾਈ ਕਰੋ, ਰੈਦਰ ਦੈਨ ਸਿੱਧਾ ਇੱਕ ਵਾਰੀ ਫਿਰ ਰਿਸਕ ਲੈਣ ਨਾਲੋਂ। ਦੂਜੀ ਗੱਲ ਇਹ, ਜਿਹੜੇ ਤੁਹਾਡੇ ਦੋਸਤ ਨੇ, ਠੀਕ ਆ, ਉਹਨਾਂ ਦਾ ਇੱਕ ਪੋਜ਼ਿਟਿਵ ਪੁਆਇੰਟ ਵੀ ਉਹ ਗਿਣ ਸਕਦੇ ਤੇ ਇੱਕ ਨੈਗੇਟਿਵ ਵੀ ਗਿਣ ਸਕਦੇ ਆ। ਪੋਜ਼ਿਟਿਵ ਇਹ ਹੈ ਕਿ ਹਾਂ ਵੀ ਕਿ ਬੰਦਾ ਇੱਥੇ ਹੈਗਾ, ਠੀਕ ਆ, ਆਪਣੇ ਦੋਸਤ ਨੂੰ ਮਿਲਣ ਆ ਰਿਹਾ, ਨਾਲ ਮੈਚ ਦੇਖ ਕੇ ਚੱਲ ਜੂਗਾ, ਠੀਕ ਆ। ਉਹਦਾ ਨੈਗੇਟਿਵ ਇਹ ਹੈ ਕਿ ਤੁਸੀਂ ਜ਼ਿਆਦਾ ਡੈਸਪਰੇਟ ਲੱਗਦੇ ਹੋ ਕਿ ਪਹਿਲੇ ਤੁਸੀਂ ਉੱਦਾਂ ਅਪਲਾਈ ਕੀਤਾ ਸੀ, ਤੁਹਾਡਾ ਰਿਫਿਊਜ਼ ਹੋ ਗਿਆ, ਹੁਣ ਤੁਸੀਂ ਆਪਣੇ ਦੋਸਤ ਤੋਂ ਸਪਾਂਸਰਸ਼ਿਪ ਲੈ ਰਹੇ ਹੋ ਤੇ ਆਉਣਾ ਚਾਹੁੰਦੇ ਹੋ, ਉਹ ਜ਼ਿਆਦਾ ਡੈਸਪਰੇਸ਼ਨ ਦੱਸਦਾ, ਠੀਕ ਆ। ਉਹੀ ਚੀਜ਼ ਕਰਕੇ ਮੈਂ ਕਹੂੰਗਾ ਕਿ ਥੋੜੀ ਦੇਰ ਵੇਟ ਕਰਕੇ ਆਪਣੀ ਪ੍ਰੋਫਾਈਲ ਹੋਰ ਟਰੈਵਲ ਹਿਸਟਰੀ ਸਟਰੋਂਗ ਕਰਕੇ, ਤੇ ਬਾਅਦ ਵਿੱਚ ਆਪਾਂ ਲਿਖ ਕੇ ਪ੍ਰੋਪਰ ਕਿ ਹਾਂ ਬਈ ਯਾਰ ਤੁਸੀਂ ਨਹੀਂ ਦਿੱਤਾ ਸੀ ਇਹਨਾਂ ਡੇਟਸ ਦੇ ਵਿੱਚ, ਤੁਸੀਂ ਜਿਹੜੀਆਂ ਡੇਟਸ ਮੈਂਸ਼ਨ ਕੀਤੀਆਂ ਹੋਈਆਂ ਸੀ ਕਿ ਇਹਨਾਂ ਦੇ ਡੇਟਸ 'ਚ ਅਸੀਂ ਘੁੰਮਣਾ, ਕਿਉਂਕਿ NOC ਤੁਸੀਂ ਕੰਪਨੀ ਤੋਂ ਲਈ ਆਪਣੇ ਕੰਮ ਤੋਂ, ਉਹਨਾਂ ਦੇ ਡੇਟਸ ਦੇ ਲਾਗੇ ਛਾਗੇ ਘੁੰਮੋ, ਠੀਕ ਆ, ਇਹਨਾਂ ਦੇਸ਼ਾਂ ਦੇ ਵਿੱਚ। ਤੇ ਫਿਰ ਦੱਸੋ ਕਿ ਹਾਂ ਵੀ ਤੁਸੀਂ ਰਿਜੈਕਟ ਕੀਤਾ ਸੀ, ਅਸੀਂ ਤਾਂ ਘੁੰਮਣਾ ਸੀ, ਸਾਡੀ ਫੈਮਿਲੀ ਟ੍ਰਿਪ ਬਣਾਈ ਸੀ, ਸੋਚਿਆ ਸੀ ਅਸੀਂ ਘੁੰਮਣ ਜਾਵਾਂਗੇ ਵੀ, ਤਾਂ ਅਸੀਂ ਉਹ ਘੁੰਮ ਆਏ ਆ, ਤੇ ਹੁਣ ਅੱਗੇ ਆ ਰਿਹਾ ਵਰਲਡ ਕੱਪ ਤੇ ਅਸੀਂ ਵਰਲਡ ਕੱਪ ਦੇਖਣਾ ਚਾਹੁੰਦੇ ਹਾਂ, ਤਾਂ ਮੇਰਾ ਦੋਸਤ ਹੈਗਾ ਉੱਥੇ, ਉਹ ਮੈਨੂੰ ਸਪਾਂਸਰ ਵੀ ਕਰ ਰਿਹਾ ਵਾ। ਤੇ ਕੋਸ਼ਿਸ਼ ਕਰਿਓ ਵੀਰੇ ਕਿ ਤੁਸੀਂ ਇਕੱਲੇ ਫਾਈਲ ਲਾਓ, ਪੂਰੀ ਫੈਮਿਲੀ ਨਾਲ ਲਾਓ। ਇੱਕ ਇਹ ਵੀ ਰੀਜ਼ਨ ਹੋ ਸਕਦਾ, ਠੀਕ ਆ, ਕਿ ਉਹਨਾਂ ਨੇ ਨਹੀਂ ਦਿੱਤਾ ਕਿਉਂਕਿ ਪ੍ਰੋਪਰਟੀ ਵੈਲਿਊਏਸ਼ਨ
ਇੰਨੀ ਮੈਟਰ ਨਹੀਂ ਕਰਦੀ ਆ, ਕਿਉਂਕਿ ਹਰੇਕ ਬੰਦੇ ਨੂੰ ਪਤਾ ਕਿ ਹਾਂ ਬਈ ਇਹਨਾਂ ਕੋ ਆਸਟ੍ਰੇਲੀਅਨਸ ਨੂੰ ਹਰੇਕ ਨੂੰ ਪਤਾ ਆਪਣੇ ਪੰਜਾਬੀਆਂ ਤੋਂ ਬਹੁਤ ਪ੍ਰੋਪਰਟੀ ਹੁੰਦੀ ਹੈ, ਠੀਕ ਹੈ। ਤੇ ਉਹ ਜਿਹੜਾ ਪਹਿਲਾ ਕੇਸ ਸੀ ਵੀਰੇ ਦਾ, ਉਹਨੇ ਵੀ ਇਦਾਂ ਹੀ 70 ਲੱਖ ਦੀ ਪ੍ਰੋਪਰਟੀ ਲਾਈ ਸੀਗੀ ਆਪਣੀ, ਤੇ ਪ੍ਰੋਪਰਟੀ ਐਵੈਲੂਏਸ਼ਨ ਵਗੈਰਾ ਉਹ ਸਾਰਾ ਕੁਝ ਲਾਇਆ ਸੀ, ਜ਼ਮੀਨ ਦੇ ਕਾਗਜ਼ ਲਾਏ ਸੀਗੇ। ਪਰ ਮੈਨੂੰ ਨਹੀਂ ਲੱਗਦਾ ਕਿ ਉਹ ਮੈਟਰ ਕਰਦਾ, ਕਿਉਂਕਿ ਜਦੋਂ ਤੁਸੀਂ ਕੋਈ ਰੀਜ਼ਨ ਨਹੀਂ ਦੇ ਰਹੇ ਉਹਨਾਂ ਨੂੰ ਕਿ ਹਾਂ ਵੀ ਤੁਸੀਂ ਵਾਪਸ ਆਉਂਗੇ, ਇੱਕ ਤਾਂ ਆਪਣੇ ਬਿਜ਼ਨਸ ਲਈ ਵਾਪਸ ਆਉਂਗੇ, ਦੂਜਾ ਤੁਸੀਂ ਆਪਣੀ ਪ੍ਰੋਪਰਟੀ, ਇੰਨਾ ਕੋਈ ਰੀਜ਼ਨ ਨਹੀਂ ਲੱਗਦਾ, ਕਿਉਂਕਿ ਜੇ ਬੰਦਾ ਚੱਲ ਜਾਏ ਤਾਂ ਬੰਦਾ ਪ੍ਰੋਪਰਟੀ ਵੇਚ ਵੀ ਸਕਦਾ ਨਾ। ਤੁਸੀਂ ਲਾ ਦਿਓ ਪ੍ਰੋਪਰਟੀ ਵੈਲਿਊਏਸ਼ਨ, ਪਰ ਉਹ ਇੰਨਾ ਇਫੈਕਟ ਨਹੀਂ ਪਾਉਂਦੀ ਮੇਰੇ ਹਿਸਾਬ ਨਾਲ। ਵੀਰੇ ਤੁਸੀਂ ਕੋਸ਼ਿਸ਼ ਕਰਿਓ ਕਿ ਤੁਸੀਂ ਇਕੱਲੇ ਲਾਓ, ਆਪਣੀ ਵਾਈਫ ਤੇ ਆਪਣੇ ਬੱਚੇ ਦਾ ਨਾਂ ਲਾਇਓ, ਤੇ ਉਹਦੇ ਵਿੱਚ ਲਿਖ ਦਿਓ ਕਿ ਹਾਂ ਬਈ ਮੇਰੀ ਵਾਈਫ ਤੇ ਮੇਰੇ ਬੱਚੇ ਲਈ ਮੈਂ ਵਾਪਸ ਆਉਂਗਾ, ਮੈਂ ਸਿਰਫ ਘੁੰਮਣ ਜਾ ਰਿਹਾ, ਮੈਂ ਮੈਚ ਦੇਖਣ ਜਾ ਰਿਹਾ, ਆਪਣੇ ਦੋਸਤ ਨੂੰ ਮਿਲਣ ਜਾ ਰਿਹਾ। ਇਸ ਤਰੀਕੇ ਨਾਲ ਤੁਹਾਨੂੰ ਟੂਰਿਸਟ ਵੀਜ਼ਾ ਈਜ਼ੀ ਹੋ ਜਾਊਗਾ ਲੈਣਾ। ਜੇ ਕਿਤੇ ਇਨ ਕੇਸ ਇੰਟਰਵਿਊ ਵੀ ਆਉਂਦਾ ਤੇ ਉਹ ਪੁੱਛਣਗੇ ਕਿ ਹਾਂ ਬਈ ਤੁਸੀਂ ਆਪਣੀ ਵਾਈਫ ਨੂੰ ਤੇ ਆਪਣੇ ਬੱਚੇ ਨੂੰ ਕਿਹਦੇ ਭਰੋਸੇ ਛੱਡ ਕੇ ਜਾ ਰਹੇ, ਤੁਸੀਂ ਕਹੋ ਕਿ ਸਾਡੀ ਇੱਥੇ ਜੁਆਇੰਟ ਫੈਮਿਲੀ ਹੈ, ਅਸੀਂ ਜੁਆਇੰਟ ਫੈਮਿਲੀ 'ਚ ਰਹਿੰਦੇ ਹਾਂ ਸਾਰੇ ਜਣੇ, ਅਸੀਂ ਅੱਗੇ ਵੀ ਜਦੋਂ ਡੋਮੈਸਟਿਕ ਇੰਡੀਆ 'ਚ ਟਰੈਵਲ ਕਰਦੇ ਹਾਂ ਤੇ ਅਸੀਂ ਇਦਾਂ ਹੀ ਨਿਆਣਿਆਂ ਨੂੰ ਛੱਡ ਕੇ ਮੈਂ ਟਰੈਵਲ ਕਰਦਾ ਆਪਣੇ ਦੋਸਤਾਂ ਨਾਲ ਜਾਂ ਜੋ ਵੀ ਆ। ਸੋ ਸਾਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਕਿਉਂਕਿ ਸਾਡੇ ਪੇਰੈਂਟਸ ਬੈਠੇ ਨੇ, ਮੇਰੇ ਭਰਾ ਬੈਠੇ ਨੇ, ਉਹ ਦੇਖ ਲੈਂਦੇ ਨੇ ਫੈਮਿਲੀ ਨੂੰ। ਸੋ ਇਹ ਚੀਜ਼ ਆਪਾਂ ਇੰਟਰਵਿਊ 'ਚ ਦੱਸਣੀ ਹੈ, ਇਹ ਚੀਜ਼ ਆਪਾਂ ਕਵਰ ਲੈਟਰ 'ਚ ਵੀ ਲਿਖਣੀ। ਤੇ ਇੱਕ ਹੋਰ ਚੀਜ਼ ਵੀਰੇ ਨੇ ਕਹੀ ਸੀ ਮੈਨੂੰ ਕਿ ਮੈਂ ਨਾਲ ਬਿਜ਼ਨਸ ਵੀ ਸ਼ੋਅ ਕਰ। ਵੀਰੇ ਦੇਖੋ ਤੁਸੀਂ ਹੁਣੀ ਪ੍ਰੋਫਾਈਲ ਲਾਈ ਆ, ਠੀਕ ਆ, ਹੁਣੀ ਤੁਸੀਂ ਸਿਰਫ ਆਪਣੀ ਜੌਬ ਸ਼ੋਅ ਕੀਤੀ, ਹੁਣ ਤੁਸੀਂ ਬਿਜ਼ਨਸ ਸ਼ੋਅ ਕਰੋਗੇ, ਉਹਨਾਂ ਨੂੰ ਲੱਗਣਾ ਕਿ ਯਾਰ ਇੱਕਦਮ ਬਿਜ਼ਨਸ ਕਿੱਦਾਂ ਖੁੱਲ ਗਿਆ ਨਾ, ਤੇ ਉਹ ਨਾ ਕਰਿਓ ਮੇਰੇ ਹਿਸਾਬ ਨਾਲ। ਬਾਕੀ ਹੋਰ ਕਈ ਏਜੰਟਸ ਨੇ, ਉਹਨਾਂ ਦੀ ਸਲਾਹ ਲਓ। ਮੈਂ ਇਹ ਨਹੀਂ ਕਹਿੰਦਾ ਕਿ ਏਜੰਟਸ ਮਾੜੇ ਨੇ, ਏਜੰਟਸ ਵੀ ਵਧੀਆ ਨੇ ਬਹੁਤ। ਇਕੱਲੇ ਇੱਕ ਏਜੰਟ ਤੋਂ ਨਹੀਂ ਜਾਣਾ, 4-5 ਏਜੰਟਾਂ ਤੋਂ ਜਾਓ, ਹਰੇਕ ਨੂੰ ਆਪਣੀ ਪ੍ਰੋਫਾਈਲ ਦੱਸੋ, ਉਹਦੀ ਸਲਾਹ ਦੇਖੋ ਉਹ ਕੀ ਕਹਿੰਦਾ। ਜਿਹੜਾ ਤੁਹਾਨੂੰ ਲੱਗਦਾ ਕਿ ਹਾਂ ਵੀ ਇਹ ਜੈਨੂਅਨ ਆ ਬੰਦਾ, ਇਹ ਸਹੀ ਗੱਲ ਕਰ ਰਿਹਾ, ਜਿਹੜੀ ਤੁਹਾਨੂੰ ਸਹੀ ਸਮਝ ਆਉਂਦੀ ਹੈ, ਜਿਹੜੀ ਗੱਲ ਜੋ ਮੈਂ ਕਹਿ ਰਿਹਾ ਉਹਦੇ ਅਕੋਰਡਿੰਗ ਉੱਦਾਂ ਦੀ ਗੱਲ ਕਰ ਰਿਹਾ ਵਾ, ਤੁਹਾਡੇ ਅਕੋਰਡਿੰਗ ਤੁਹਾਨੂੰ ਲੱਗ ਰਿਹਾ ਕਿ ਹਾਂ ਵੀ ਹਾਂ ਇਹ ਮੈਨੂੰ ਪਤਾ, ਇਹ ਮੈਨੂੰ ਸਹੀ ਗਾਈਡ ਕਰ ਰਿਹਾ, ਉਹਦੇ ਕੋਲੋਂ ਫਾਈਲ ਲਵਾਓ। ਤੇ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਇਹ ਇਨਫੋਰਮੇਟਿਵ ਵੀਡੀਓ ਪਸੰਦ ਆਈ ਹੋਊਗੀ, ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਇਹ ਚੀਜ਼ਾਂ ਕਈ ਹੋਰ ਦੇਸ਼ਾਂ ਲਈ ਵੀ ਵੈਲਿਡ ਆ, ਉਹਦੇ ਲਈ ਵੀ ਤੁਸੀਂ ਇਹ ਚੀਜ਼ ਧਿਆਨ ਰੱਖ ਸਕਦੇ ਹੋ। ਤੇ ਆਖਿਰ 'ਚ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਵੀਰੇ, ਰਿਫਿਊਜ਼ਲ ਇਜ਼ ਜਸਟ ਐਨ ਅਨਦਰ ਵੇ ਆਫ ਰੀਡਾਇਰੈਕਸ਼ਨ। ਰਿਫਿਊਜ਼ਲ ਨੂੰ ਆਪਣੇ ਦਿਲ ਤੇ ਨਾ ਲਾਓ ਯਾਰ। ਕਈ ਬੰਦੇ ਤਾਂ ਇੱਦਾਂ ਦੇ ਡਿਪੋਰਟ ਹੋ ਕੇ ਵੀ ਆ ਗਏ ਤਾਂ ਅੱਜ ਵਧੀਆ ਦੇਸ਼ਾਂ 'ਚ ਘੁੰਮ ਰਹੇ ਆ। ਇਟ ਜਸਟ ਟਾਈਮ ਕਿ ਅੱਜ ਤੁਹਾਡਾ ਟਾਈਮ ਸਾਥ ਨਹੀਂ ਦੇ ਰਿਹਾ, ਜ਼ਰੂਰੀ ਨਹੀਂ ਕਿ ਹਰ ਟਾਈਮ ਕਹਿੰਦੇ ਆ ਨਾ ਕਿ ਅੱਜ ਨਹੀਂ ਟਾਈਮ ਹੈਗਾ ਤੇ ਕੱਲ ਚੰਗਾ ਟਾਈਮ ਆਊਗਾ, ਉਹੀ ਚੀਜ਼ ਹੈ ਵੀਰੇ, ਆ ਜਾਊਗਾ। ਸੋ ਡੋਂਟ ਸਟ੍ਰੈਸ। ਸਾਰੇ ਜਾਣੇ ਆਪਣੀ ਪ੍ਰੋਫਾਈਲਿੰਗ ਵਧੀਆ ਕਰੋ, ਵਧੀਆ ਤਰੀਕੇ ਨਾਲ ਵੀਜ਼ੇ ਲਈ ਅਪਲਾਈ ਕਰੋ, ਤੇ ਜ਼ਰੂਰ 100% ਸ਼ੋਰ ਸਕਸੈਸ ਮਿਲਦੀ ਆ, ਠੀਕ ਆ। ਸਟੈਪ ਬਾਈ ਸਟੈਪ ਚੱਲੋ, ਠੀਕ ਆ। ਕਈਆਂ ਦੀ ਸਿੱਧੀ ਛਲਾਂਗ ਲੱਗ ਜਾਂਦੀ, ਉਹ ਵਧੀਆ ਨੇ, ਲੱਕੀ ਨੇ। ਕਈਆਂ ਦੀ ਸਿੱਧੀ ਛਲਾਂਗ ਨਹੀਂ ਲੱਗਦੀ ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਲੱਕੀ ਨਹੀਂ ਨੇ, ਉਹਨਾਂ ਨੂੰ ਸਟੈਪ ਬਾਈ ਸਟੈਪ ਬੇਸ ਸਟਰੋਂਗ ਕਰਦੇ ਜਾਣਾ ਪੈਂਦਾ। ਬਸ ਇਹ ਹੈ ਕਹਿੰਦੇ ਨਾ ਜਿਹੜਾ ਥੋੜਾ ਕਰਕੇ ਵੱਧਦਾ ਉਹਦਾ ਬੇਸ ਜ਼ਿਆਦਾ ਸਟਰੋਂਗ ਹੁੰਦਾ। ਸੋ ਇਹ ਚੀਜ਼ ਮੈਂ ਸਮਝਾਉਣਾ ਚਾਹੁੰਦਾ ਸੀਗਾ। ਤੇ ਰਿਫਿਊਜ਼ਲ ਕੁਛ ਨਹੀਂ ਆ, ਇੱਕ ਵਾਰੀ ਆ ਗਿਆ ਕੋਈ ਚੱਕਰ ਨਹੀਂ ਯਾਰ, ਫੇਰ ਲਾ ਲਾਂਗੇ, ਕਿੱਡੀ ਕੁ ਗੱਲ ਹੋ ਗਈ। ਹੋਰ ਕੰਟਰੀਆਂ ਹੈਗੀਆਂ, ਜ਼ਰੂਰੀ ਥੋੜਾ ਕਿ ਆਸਟ੍ਰੇਲੀਆ ਹੀ ਬੈਠਾ। ਇਹਨਾਂ ਨੂੰ ਬਸ ਸਮਝਾਉਣਾ ਕਿ ਯਾਰ ਬਾਈ ਅਸੀਂ ਸਿਰਫ ਘੁੰਮਣਾ ਜਾਣਦੇ ਹਾਂ, ਭਾਵੇਂ ਅਸੀਂ ਥੋੜੇ ਪੈਸੇ ਕਮਾਉਂਦੇ ਹਾਂ, ਭਾਵੇਂ ਅਸੀਂ ਵੱਧ ਪੈਸੇ ਕਮਾਉਂਦੇ ਹਾਂ, ਅਸੀਂ ਘੁੰਮਣਾ, ਠੀਕ ਆ। ਸਾਨੂੰ ਤੁਹਾਡੇ ਦੇਸ਼ ਨਾਲ ਕੋਈ ਮਤਲਬ ਨਹੀਂ, ਅਸੀਂ ਆਪਣੇ ਦੇਸ਼ 'ਚ ਖੁਸ਼ ਹੈਗੇ, ਆਪਣੀ ਇਨਕਮ ਨਾਲ ਖੁਸ਼ ਹੈਗੇ, ਠੀਕ ਆ। ਤਾਂ ਉਹ ਇੱਦਾਂ ਹੀ ਦੱਸਿਆ ਜਾਣਾ। ਕਹਿੰਦੇ ਨਾ ਕਿ ਜੇ ਚਪੇੜ ਵੀ ਮਾਰਨੀ ਹੋਵੇ ਬੰਦੇ ਦੇ, ਡਾਇਰੈਕਟਲੀ ਨਾ ਮਾਰੋ, ਇਨਡਾਇਰੈਕਟਲੀ ਮਾਰੋ, ਆਪਣੇ ਕੰਮ ਨਾਲ ਚਪੇੜ ਮਾਰ ਕੇ ਦਿਖਾਓ, ਰੈਦਰ ਦੈਨ ਪੜਾਸ ਕੱਢਣ। ਚਲੋ ਉਮੀਦ ਹੈ ਤੁਹਾਨੂੰ ਇਹ ਚੀਜ਼ ਸਮਝ ਆਈ ਹੋਊਗੀ। ਜੇ ਸਮਝ ਆ ਗਈ ਤਾਂ ਪਲੀਜ਼ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਲਿਓ। ਤੇ ਆਹ ਆਸਟ੍ਰੇਲੀਅਨ ਟੂਰਿਸਟ ਵੀਜ਼ੇਜ਼ ਦੀ ਵੀਡੀਓ ਮੈਂ ਹੁਣੀ ਬਣਾਉਣੀਆਂ ਸ਼ੁਰੂ ਕੀਤੀਆਂ ਸੀ, ਉਸ ਤੋਂ ਪਹਿਲੇ ਮੈਂ ਟਰੈਵਲ ਹੀ ਕਰਦਾ ਸੀਗਾ। ਤੇ ਇਨਫੋਰਮੇਟਿਵ ਵੀਡੀਓਜ਼ ਅੱਗੇ ਮੈਂ ਸਟੂਡੈਂਟਸ ਲਈ ਬਣਾ ਦਿੰਦਾ ਹੁੰਦਾ ਸੀ। ਤਾਂ ਪਿਛਲੇ ਕੁਛ ਟਾਈਮ ਤੋਂ, ਕਾਫੀ ਟਾਈਮ ਤੋਂ ਮੈਨੂੰ ਇੰਸਟਾਗ੍ਰਾਮ ਤੇ ਮੈਸੇजेस ਆਉਂਦੇ, ਪਲੀਜ਼ ਦੱਸੋ ਤਾਂ ਮੈਂ ਸ਼ੁਰੂ ਕੀਤੀਆਂ ਨੇ। ਤੇ ਇਹਦੇ ਨਾਲ ਮੈਂ ਦੇਖਿਆ ਕਈਆਂ ਬਥੇਰੇ ਬੰਦਿਆਂ ਨੂੰ ਹੈਲਪ ਹੋ ਰਹੀ ਆ। ਸੋ ਇਹਨੂੰ ਮੈਂ ਥੋੜੀ ਦੇਰ ਤੱਕ ਕੰਟੀਨਿਊ ਕਰੂੰਗਾ, ਜਦੋਂ ਤੱਕ ਸਾਰਾ ਕੁਝ ਨੋਰਮਲ ਨਹੀਂ ਹੁੰਦਾ। ਤੇ ਨਾਲ ਆਪਣਾ ਟਰੈਵਲ ਵੀ ਚੱਲੇਗਾ। ਵਿੱਚ ਕੋਵਿਡ ਕਰਕੇ ਬੰਦ ਹੋ ਗਿਆ ਸੀ, ਪਰ ਹੁਣ ਅੱਗੇ ਚੱਲੇਗਾ। ਤੇ ਫਿਰ ਚੈਨਲ ਨਾਲ ਬਣੇ ਰਹੋ, ਹੈ ਮਿਲਦੇ।